ਸਵਾਗਤ ਕਰਦਾ ਜੀ ਤੁਹਾਡਾ ਸਭ ਦਾ ਤੁਹਾਡੇ ਆਪਣੇ ਯੂਟਿਊਬ ਚੈਨਲ ਦੇ ਵਿੱਚ ਜਿਸ ਦਾ ਨਾਮ ਹੈ ਅਮਿਤ ਜਿੰਦਲ। ਦੋਸਤੋ, ਪੰਜਾਬੀ ਵਿਸ਼ੇ ਦੀ ਤਿਆਰੀ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰੋ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਮਹੱਤਵਪੂਰਨ ਪੁਸਤਕਾਂ ਅਤੇ ਉਹਨਾਂ ਦੇ ਲੇਖਕਾਂ ਬਾਰੇ। ਇਹ ਵੀਡੀਓ ਦਾ ਭਾਗ ਤੀਜਾ। ਇਸ ਵੀਡੀਓ ਦੇ ਵਿੱਚ ਆਪਾਂ 25 ਕਿਤਾਬਾਂ ਜਾਂ ਪੁਸਤਕਾਂ ਅਤੇ ਉਹਨਾਂ ਦੇ ਲੇਖਕਾਂ ਦੇ ਬਾਰੇ ਚਰਚਾ ਕਰਾਂਗੇ ਕਿ ਕਿਹੜੇ ਲੇਖਕ ਦੀਆਂ ਕਿਤਾਬਾਂ ਨੇ। ਅਤੇ ਇਸ ਤੋਂ ਪਹਿਲਾਂ ਦੋ ਵੀਡੀਓ ਮੈਂ ਪਹਿਲਾਂ ਹੀ ਅਪਲੋਡ ਕਰ ਚੁੱਕਿਆ ਜਿਹਦੇ ਵਿੱਚ ਮਹੱਤਵਪੂਰਨ ਪੁਸਤਕਾਂ ਅਤੇ ਲੇਖਕ ਪਾਰਟ 1 ਤੁਸੀਂ ਉੱਪਰ ਆਈ ਬਟਨ ਦੇ ਵਿੱਚ ਦੇਖ ਸਕਦੇ ਹੋ ਅਤੇ ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬੋਕਸ ਦੇ ਵਿੱਚ ਵੀ ਦੇ ਦਾਂਗਾ। ਅਤੇ ਦੂਜਾ ਮਹੱਤਵਪੂਰਨ ਪੁਸਤਕਾਂ ਅਤੇ ਲੇਖਕ ਭਾਗ 2 ਉੱਪਰ ਆਈ ਬਟਨ ਦੇ ਵਿੱਚ ਤੁਸੀਂ ਉਹਦਾ ਲਿੰਕ ਦੇਖ ਸਕਦੇ ਹੋ। ਤਾਂ ਦੋਨੇ ਭਾਗਾਂ ਦੇ ਵਿੱਚ 25-25 ਪ੍ਰਸ਼ਨ ਸੀ ਅਤੇ ਅੱਜ ਦੇ ਇਸ ਤੀਜੇ ਭਾਗ ਦੇ ਵਿੱਚ 51 ਤੋਂ ਲੈ ਕੇ 75 ਤੱਕ ਪ੍ਰਸ਼ਨ ਨੇ ਜੋ ਉਹ ਕਰਾਂਗੇ। ਸ਼ੁਰੂ ਕਰਦੇ ਹਾਂ ਜੀ। 51 ਸੀਰੁਲ ਔਲੀਆ ਪੁਸਤਕ ਦਾ ਕਰਤਾ ਕੌਣ ਹੈ? ਹਾਂਜੀ, ਇਹ ਪੁਸਤਕ ਹੈ ਜੋ ਇਹਦਾ ਕਰਤਾ ਹੈਗਾ ਹਜ਼ਰਤ ਕਿਰਮਾਨੀ। ਦੋਸਤੋ, ਪ੍ਰਸ਼ਨ ਤਾਂ ਜ਼ਰੂਰੀ ਨੇ ਕਿਉਂਕਿ ਜਿਹੜਾ ਵੀ ਸਕਰੀਨਿੰਗ ਟੈਸਟ ਹੁੰਦਾ ਪੰਜਾਬੀ ਦਾ, 2-3 ਕੁਸ਼ਚਨ, 2-3 ਐਮ ਸੀ ਕਿਊ ਇਹਦੇ ਵਿੱਚੋਂ ਜ਼ਰੂਰ ਪੁੱਛੇ ਜਾਂਦੇ ਨੇ ਕਿਤਾਬਾਂ ਦੇ ਵਿੱਚੋਂ। ਇਸ ਕਰਕੇ ਵੀਡੀਓ ਬਹੁਤ ਇੰਪੋਰਟੈਂਟ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। 52 ਪ੍ਰਸ਼ਨ, ਸਿੱਖ ਰਿਲੀਜਨ ਪੁਸਤਕ ਕਿਸ ਨੇ ਲਿਖੀ ਹੈ? ਹਾਂਜੀ, ਇਹ ਪੁਸਤਕ ਹੈ ਜੋ ਸਿੱਖ ਰਿਲੀਜਨ ਇਹ ਲਿਖੀ ਹੈ ਮੈਕਾਲਫ ਨੇ। 53 ਪ੍ਰਸ਼ਨ, ਗੁਰਮਤ ਨਿਰਣਿਆ ਸਾਗਰ ਪੁਸਤਕ ਦਾ ਰਚਨਾਕਾਰ ਕੌਣ ਹੈ? ਇਹ ਜੋ ਪੁਸਤਕ ਹੈ ਇਹਦਾ ਰਚਨਾਕਾਰ ਹੈਗਾ ਪੰਡਿਤ ਤਾਰਾ ਸਿੰਘ ਨਰੋਤਮ। ਗੁਰਮਤ ਨਿਰਣਿਆ ਸਾਗਰ, ਦੋਸਤੋ ਇਹਦੇ ਵਿੱਚ ਕਈ ਕਿਤਾਬਾਂ ਤਾਂ ਇਹੋ ਜਿਹੀਆਂ ਨੇ ਬਿਲਕੁਲ ਕਿ ਤੁਹਾਨੂੰ ਇੱਕ ਵਾਰ ਦੇ ਵਿੱਚ ਹੀ ਯਾਦ ਹੋ ਜਾਣਗੀਆਂ। 54 ਪ੍ਰਸ਼ਨ, ਟਰਾਂਸਫਾਰਮੇਸ਼ਨ ਆਫ ਸਿੱਖੀਜ਼ਮ ਪੁਸਤਕ ਕਿਸ ਨੇ ਲਿਖੀ ਹੈ? ਇਹ ਪੁਸਤਕ ਲਿਖੀ ਹੈ ਜੀ ਡਾਕਟਰ ਗੋਕਲ ਚੰਦ ਨਾਰੰਗ ਨੇ। 55 ਪ੍ਰਸ਼ਨ, ਐਨ ਇੰਟਰੋਡਕਸ਼ਨ ਟੂ ਪੰਜਾਬੀ ਲਿਟਰੇਚਰ ਪੁਸਤਕ ਦਾ ਰਚਨਾਕਾਰ ਕੌਣ ਹੈ? ਇਹ ਨੇ ਜੀ ਡਾਕਟਰ ਮੋਹਨ ਸਿੰਘ, ਇਸ ਪੁਸਤਕ ਦੇ ਰਚਨਾਕਾਰ ਨੇ। ਤਾਂ ਦੋਸਤੋ, ਪੇਪਰ ਦੇ ਵਿੱਚ ਕਈ ਵਾਰੀ ਸਿੰਪਲੀ ਕਿਤਾਬ ਦਾ ਨਾਮ ਦੇ ਕੇ ਲੇਖਕ ਦਾ ਨਾਮ ਪੁੱਛ ਲਿਆ ਜਾਂਦਾ, ਜਾਂ ਕਈ ਪੇਪਰਾਂ ਦੇ ਵਿੱਚ 3-4 ਕਿਤਾਬਾਂ ਦੀ ਇੱਕ ਮੈਚਿੰਗ ਬਣਾਈ ਜਾਂਦੀ ਹੈ। ਇੱਕ ਪਾਸੇ ਕਿਤਾਬਾਂ ਦੇ ਨਾਮ ਹੁੰਦੇ ਨੇ ਅਤੇ ਇੱਕ ਪਾਸੇ ਲੇਖਕ ਦੇ ਨਾਮ ਹੁੰਦੇ ਨੇ। ਇਸ ਤਰ੍ਹਾਂ ਦੇ ਪ੍ਰਸ਼ਨ ਬਣ ਕੇ ਆ ਸਕਦੇ ਨੇ ਇਹਦੇ ਵਿੱਚੋਂ। 56 ਪ੍ਰਸ਼ਨ, ਭਾਸ਼ਾ ਰਹੱਸ ਨਾਮਕ ਗ੍ਰੰਥ ਕਿਸ ਵਿਦਵਾਨ ਦੀ ਰਚਨਾ ਹੈ? ਭਾਸ਼ਾ ਰਹੱਸ ਇਹ ਹੈ ਜੀ ਡਾਕਟਰ ਸ਼ਿਆਮ ਸੁੰਦਰ ਦਾਸ, ਇਹਨਾਂ ਦੀ ਰਚਨਾ, ਇਹਨਾਂ ਦੀ ਕਿਤਾਬ ਦਾ ਨਾਮ ਹੈ, ਗ੍ਰੰਥ ਦਾ ਨਾਮ ਹੈ। 57 ਪ੍ਰਸ਼ਨ ਹੈ ਜੀ, ਜਨਰਲ ਕੋਰਸ ਇਨ ਲਿੰਗੁਐਸਟਿਕ ਕਿਸ ਦੀ ਕਿਤਾਬ ਦਾ ਨਾਮ ਹੈ? ਇਹ ਨਾਮ ਹੈ ਜੀ ਆਦਰੀ ਮਾਰਟੀਨੇਟ ਦਾ, ਉਹਨਾਂ ਦੀ ਪੁਸਤਕ ਦਾ ਨਾਮ ਹੈ ਇਹ। ਅੱਗੇ ਹੈ ਜੀ 58 ਪ੍ਰਸ਼ਨ, ਬਹੁਤ ਹੀ ਇੰਪੋਰਟੈਂਟ ਪ੍ਰਸ਼ਨ, ਰਾਜਾ ਰਸਾਲੂ ਪੁਸਤਕ ਕਿਸ ਦੀ ਰਚਨਾ ਹੈ? ਹਾਂਜੀ, ਰਾਜਾ ਰਸਾਲੂ ਪੁਸਤਕ ਹੈ ਜੀ ਬਾਬਾ ਬੁੱਧ ਸਿੰਘ ਦੀ ਰਚਨਾ ਹੈ। ਬਾਬਾ ਬੁੱਧ ਸਿੰਘ ਦੀਆਂ ਕਿਤਾਬਾਂ ਜੋ ਹੋਰ ਨੇ, ਹੰਸ ਚੋਗ, ਬੰਬੀਹਾ ਬੋਲ, ਕੋਇਲ ਕੂ, ਉਹਨਾਂ ਦੇ ਬਾਰੇ ਪਿਛਲੀ ਵੀਡੀਓਜ਼ ਦੇ ਵਿੱਚ ਦੱਸ ਚੁੱਕੇ ਹਾਂ, ਦੋ ਵੀਡੀਓਜ਼ ਪਹਿਲਾਂ ਕਰ ਚੁੱਕੇ ਹਾਂ, ਉਹਨਾਂ ਦੀ ਡਿਸਕ੍ਰਿਪਸ਼ਨ ਬੋਕਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਅਤੇ ਜਾਂ ਚੈਨਲ ਸਬਸਕ੍ਰਾਈਬ ਕਰਨ ਤੋਂ ਬਾਅਦ ਪਲੇਲਿਸਟ ਖੋਲ੍ਹ ਕੇ ਤੁਸੀਂ ਇਹ ਤਿੰਨੋਂ ਵੀਡੀਓਜ਼ ਉਹਦੇ ਵਿੱਚ ਜਾ ਕੇ ਦੇਖ ਸਕਦੇ ਹੋ। ਅੱਗੇ ਆ ਗਿਆ ਜੀ 59 ਪ੍ਰਸ਼ਨ, ਪੰਜਾਬੀ ਸੂਫੀ ਕਾਵਿ ਦਾ ਇਤਿਹਾਸ ਪੁਸਤਕ ਕਿਸ ਦੀ ਰਚਨਾ ਹੈ? ਇਹ ਰਚਨਾ ਜੀ ਡਾਕਟਰ ਗੁਰਦੇਵ ਸਿੰਘ ਦੀ। ਅੱਗੇ ਆ ਗਿਆ ਜੀ 60 ਪ੍ਰਸ਼ਨ, ਪੰਜਾਬੀ ਸਾਹਿਤ ਦਾ ਨਵੀਨ ਇਤਿਹਾਸ ਕਿਸ ਦੀ ਕਿਤਾਬ ਦਾ ਨਾਮ ਹੈ? ਨਵੀਨ ਇਤਿਹਾਸ ਕਿਤਾਬ ਹੈ ਜੀ ਡਾਕਟਰ ਰਾਜਿੰਦਰ ਸਿੰਘ ਸ਼ੇਖੋਂ ਦੀ। 61 ਪ੍ਰਸ਼ਨ, ਸੂਫੀਆਂ ਦੇ ਕਲਾਮ
ਪੁਸਤਕ ਕਿਸ ਦੀ ਰਚਨਾ ਹੈ ਜਾਂ ਕਿਹਦੀ ਕਿਤਾਬ ਦਾ ਨਾਮ ਹੈ ਜਾਂ ਇਹਦੇ ਲੇਖਕ ਕੌਣ ਹੈ, ਰਚਨਾਕਾਰ ਕੌਣ ਹੈ। ਇਹ ਨੇ ਜੀ ਸੂਫੀਆਂ ਦੇ ਕਲਾਮ, ਡਾਕਟਰ ਮੋਹਨ ਸਿੰਘ ਦੀਵਾਨਾ। ਬਾਟਵਾਂ ਪ੍ਰਸ਼ਨ ਹੈ ਜੀ, ਪੰਜਾਬੀ ਕਿੱਸਾ ਕਾਵਿ ਦਾ ਇਤਿਹਾਸ ਕਿਸ ਦੀ ਰਚਨਾ ਹੈ। ਪੰਜਾਬੀ ਕਿੱਸਾ ਕਾਵਿ ਦਾ ਇਤਿਹਾਸ ਰਚਨਾ ਡਾਕਟਰ ਕੁਲਵੀਰ ਸਿੰਘ ਕਾਂਗ ਦੀ। 63ਵਾਂ ਪ੍ਰਸ਼ਨ, ਪੰਜਾਬੀ ਸਾਹਿਤ ਦੀ ਉਤਪਤੀ ਅਤੇ ਵਿਕਾਸ ਕਿਸ ਦੀ ਪੁਸਤਕ ਹੈ। ਇਹ ਹੈ ਜੀ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਦੀ ਰਚਨਾ, ਪੰਜਾਬੀ ਸਾਹਿਤ ਦੀ ਉਤਪਤੀ ਅਤੇ ਵਿਕਾਸ। 64ਵਾਂ ਪ੍ਰਸ਼ਨ ਹੈ ਜੀ, ਪੰਜਾਬੀ ਸਾਹਿਤ ਦਾ ਆਲੋਚਨਾਤਮਕ ਇਤਿਹਾਸ ਪੁਸਤਕ ਦਾ ਸੰਬੰਧ ਕਿਸ ਨਾਲ ਹੈ। ਇਹਦਾ ਸੰਬੰਧ ਹੈ ਜੀ ਡਾਕਟਰ ਜੀਤ ਸਿੰਘ ਸੀਤਲ ਨਾਲ। ਅੱਗੇ ਜੀ 65ਵਾਂ ਪ੍ਰਸ਼ਨ, ਰੋਮਾਂਟਿਕ ਟੇਲਜ ਆਫ ਦਾ ਪੰਜਾਬ ਕਿਸ ਦੀ ਰਚਨਾ ਹੈ। ਇਹ ਰਚਨਾ ਜੀ ਸਵਿਨ ਰਟਨ ਦੀ। ਰੋਮਾਂਟਿਕ ਟੇਲਜ ਆਫ ਦਾ ਪੰਜਾਬ ਜਾਂ ਆਫ ਦੀ ਪੰਜਾਬ ਸਵਿਨ ਰਟਨ ਦੀ। 66ਵਾਂ ਪ੍ਰਸ਼ਨ ਹੈ ਜੀ, ਲੀਜੈਂਡਸ ਆਫ ਦਾ ਪੰਜਾਬ, ਵੈਰੀ ਵੈਰੀ ਇੰਪੋਰਟੈਂਟ ਪੁਸਤਕ ਹੈ। ਲੀਜੈਂਡਸ ਆਫ ਦੀ ਪੰਜਾਬ ਪੁਸਤਕ ਦੀ ਰਚਨਾ ਕੀਤੀ ਹੈ ਸਰ ਰਿਚਰਡ ਟੈਂਪਲ ਨੇ। 67ਵਾਂ ਪ੍ਰਸ਼ਨ ਹੈ ਜੀ, ਮਜਮੂਆਏ ਅਭਿਆਤੇ ਅਲੀ ਹੈਦਰ 1898 ਕਿਸ ਦੀ ਪੁਸਤਕ ਹੈ। ਇਹ ਪੁਸਤਕ ਹੈ ਜੀ ਫਜ਼ਲਦੀਨ ਲਾਹੌਰੀ ਦੀ, ਮਜਮੂਆਏ ਅਭਿਆਤੇ ਅਲੀ ਹੈਦਰ 1898। ਅੱਗੇ ਗੱਲ ਕਰਦੇ ਹਾਂ ਜੀ 68ਵਾਂ ਪ੍ਰਸ਼ਨ, ਸੈਫੁਲ ਮਲੁਕ ਕਿਸ ਦੀ ਰਚਨਾ ਹੈ। ਇਹ ਪੁਸਤਕ ਹੈ ਜੋ ਮੁਹੰਮਦ ਬਖਸ਼ ਦੀ ਰਚਨਾ ਹੈ ਸੈਫੁਲ ਮਲੁਕ। 69ਵਾਂ ਪ੍ਰਸ਼ਨ, ਪੰਜਾਬ ਮੇਂ ਉਰਦੂ ਕਿਸ ਦੀ ਪੁਸਤਕ ਹੈ। ਦੋਸਤੋ ਇਹ ਕਿਤਾਬਾਂ ਨੇ ਜੋ ਪੰਜਾਬੀ ਲਿਟਰੇਚਰ ਦੇ ਨਾਲ ਸੰਬੰਧਿਤ ਬਹੁਤ ਹੀ ਮਹੱਤਵਪੂਰਨ ਕਿਤਾਬਾਂ ਨੇ। ਪੰਜਾਬ ਮੇਂ ਉਰਦੂ ਕਿਸ ਦੀ ਪੁਸਤਕ ਹੈ, ਇਹ ਹੈ ਜੀ ਹਾਫਿਜ਼ ਮਹਿਮੂਦ ਸਿਰਾਨੀ ਦੀ। 70ਵਾਂ ਪ੍ਰਸ਼ਨ, ਪੰਜਾਬੀ ਸਾਹਿਤ ਦਾ ਇਤਿਹਾਸ ਪੁਸਤਕ ਕਿਸ ਦੀ ਰਚਨਾ ਹੈ। ਹਾਂਜੀ ਪੰਜਾਬੀ ਸਾਹਿਤ ਦਾ ਇਤਿਹਾਸ ਪੁਸਤਕ ਰਚਨਾ ਜੀ ਇਹ ਡਾਕਟਰ ਰਤਨ ਸਿੰਘ ਜੱਗੀ ਦੀ। 71ਵਾਂ ਪ੍ਰਸ਼ਨ ਹੈ, ਪੰਜਾਬੀ ਸਾਹਿਤ ਦਾ ਇਤਿਹਾਸ, ਇਹ ਹੈ ਜੀ ਆਦਿ ਕਾਲ ਤੋਂ ਲੈ ਕੇ 1700 ਈਸਵੀ ਤੱਕ, ਪੁਸਤਕ ਕਿਸ ਦੀ ਰਚਨਾ ਹੈ। ਇਹ ਰਚਨਾ ਜੀ ਡਾਕਟਰ ਪਰਮਿੰਦਰ ਸਿੰਘ ਦੀ। ਆਦਿ ਕਾਲ ਤੋਂ 1700 ਈਸਵੀ ਤੱਕ ਪੰਜਾਬੀ ਸਾਹਿਤ ਦਾ ਇਤਿਹਾਸ। 72ਵਾਂ ਪ੍ਰਸ਼ਨ ਆ ਗਿਆ ਜੀ ਅੱਗੇ, ਮੱਧਕਾਲੀ ਪੰਜਾਬੀ ਸਾਹਿਤ ਪੁਸਤਕ ਕਿਸ ਦੀ ਰਚਨਾ ਹੈ। ਮੱਧਕਾਲੀ ਪੰਜਾਬੀ ਸਾਹਿਤ ਪੁਸਤਕ ਹੈ ਜੀ ਪ੍ਰੋਫੈਸਰ ਬ੍ਰਹਮ ਜਗਦੀਸ਼ ਸਿੰਘ ਦੀ ਰਚਨਾ। 73ਵਾਂ ਪ੍ਰਸ਼ਨ, ਪੰਜਾਬੀ ਬਾਤਚੀਤ ਪੁਸਤਕ, ਇਹਦੀ ਰਚਨਾ ਕੀਤੀ ਗਈ ਸੀ 1875 ਈਸਵੀ ਦੇ ਵਿੱਚ, ਇਹ ਕਿਸ ਦੀ ਰਚਨਾ ਹੈ। ਇਹ ਰਚਨਾ ਜੀ ਪੰਡਿਤ ਸ਼ਰਧਾ ਰਾਮ ਫਿਲੋਰੀ ਦੀ। ਅੱਗੇ ਆ ਗਿਆ ਜੀ 74ਵਾਂ ਪ੍ਰਸ਼ਨ, ਸਿੱਖਾਂ ਦੇ ਰਾਜ ਦੀ ਵਿੱਥਿਆ, ਇਹ ਪੁਸਤਕ ਵੀ ਪੰਡਿਤ ਸ਼ਰਧਾ ਰਾਮ ਫਿਲੋਰੀ ਦੀ ਰਚਨਾ। ਪਹਿਲਾਂ ਪੁਸਤਕ ਲਿਖੀ ਗਈ ਸੀ ਸਿੱਖਾਂ ਦੇ ਰਾਜ ਦੀ ਵਿੱਥਿਆ 1866 ਈਸਵੀ ਦੇ ਵਿੱਚ, ਅਤੇ 1875 'ਚ ਲਿਖੀ ਗਈ ਸੀ ਪੰਜਾਬੀ ਬਾਤਚੀਤ। ਇਹ ਦੋਵੇਂ ਪੁਸਤਕਾਂ ਨੇ ਜੋ ਪੰਡਿਤ ਸ਼ਰਧਾ ਰਾਮ ਫਿਲੋਰੀ ਦੀ ਰਚਨਾ ਨੇ। 75ਵਾਂ ਅਤੇ ਅਖੀਰਲਾ ਪ੍ਰਸ਼ਨ ਹੈ ਜੀ ਇਸ ਵੀਡੀਓ ਦਾ, ਪੰਜਾਬੀ ਸਾਹਿਤ ਦਾ ਲੋਕ ਧਾਰਾਈ ਪਿਛੋਕੜ ਪੁਸਤਕ ਕਿਸ ਦੀ ਰਚਨਾ ਹੈ। ਇਹ ਲੋਕ ਧਾਰਾਈ ਪਿਛੋਕੜ ਰਚਨਾ ਜੀ ਜੋਗਿੰਦਰ ਸਿੰਘ ਕੈਰੋ ਦੀ। ਅੱਜ ਦੀ ਇਸ ਵੀਡੀਓ ਦੇ ਵਿੱਚ 25 ਪ੍ਰਸ਼ਨ ਸੀ। ਤਾਂ ਦੋਸਤੋ ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕਿਆ ਕਿ ਇਸ ਦੇ ਦੋ ਪਾਰਟ ਮੈਂ ਪਹਿਲਾਂ ਅਪਲੋਡ ਕਰ ਚੁੱਕਿਆ, ਕਾਫੀ ਸਮਾਂ ਪਹਿਲਾਂ ਅਪਲੋਡ ਕੀਤੇ ਗਏ ਸੀ। ਇਹਨਾਂ ਨੂੰ ਤੁਸੀਂ ਜੇਕਰ ਦੋਨੋਂ ਪਾਰਟ ਦੇਖਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਤੁਸੀਂ ਪਲੇਲਿਸਟ ਖੋਲ੍ਹ ਕੇ ਉਹਦੇ ਵਿੱਚ ਦੇਖ ਸਕਦੇ ਹੋ। ਬਹੁਤ ਹੀ ਇੰਪੋਰਟੈਂਟ ਵੀਡੀਓ ਹੈ,
ਮਾਸਟਰ ਕਾਡਰ ਪੰਜਾਬੀ, UGC NTA ਨੈੱਟ ਪੰਜਾਬੀ ਵਿਸ਼ੇ ਦੀ ਤਿਆਰੀ, ਪੰਜਾਬ ਸਟੇਟ ਟੀਚਰ ਐਲੀਜੀਬਿਲਟੀ ਟੈਸਟ, ਹਰਿਆਣਾ ਟੀਚਰ ਐਲੀਜੀਬਿਲਟੀ ਟੈਸਟ ਲੈਵਲ 2 TGT ਪੰਜਾਬੀ, ਲੈਵਲ 3 PGT ਪੰਜਾਬੀ ਦੀ ਤਿਆਰੀ ਦੇ ਲਈ ਮੇਰੇ ਚੈਨਲ ਦੇ ਨਾਲ ਜੁੜੇ ਰਹੋ। ਅਤੇ ਦੋਸਤੋ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ।